तो एक पासे इतनी जनानियां नहीं माफी और सवेरे भी जनानी बैठी बीबी को सारे तो चाह पी लिया। यार तुझे खैर है, परेशान क्यों खड़ा? यार मैं एक वीडियो वेखण ਡਿਆ ਸੀ ਬੜੀ ਆਮ ਸੀ ਉਹ ਬੈਕ ਤੇ ਹੱਥ ਲੱਗ ਗਿਆ ਮੇਰੇ ਕੋਲ ਬੈਕ ਵਾਲੇ ਬਟਨ ਤੇ ਉਹ ਪਤਾ ਨਹੀਂ ਕਿੱਧਰ ਗਈ। ਇਹ ਤਾਂ ਕੋਈ ਮਸਲਾ ਨਹੀਂਗਾ ਯਾਰ, ਜਿਸ ਤਰ੍ਹਾਂ ਉਹਦੀ YouTube ਦੀ ਹਿਸਟਰੀ ਲੱਭ ਜਾਂਦੀ ਹੈ ਨਾ, ਇਸ ਤਰ੍ਹਾਂ TikTok ਦੀ ਵੀ ਹਿਸਟਰੀ ਹੁੰਦੀ ਹੈ। ਅੱਛਾ ਹਾਂਜੀ, ਤੇ ਉਹ ਤੈਨੂੰ ਮੈਂ ਹੁਣੇ ਦੱਸ ਦਿੰਦਾ, ਤੇਰੀ ਵੀਡੀਓ ਇਨਸ਼ਾਅੱਲਾ ਲੱਭ ਜਾਏਗੀ, ਪਰੇਸ਼ਾਨ ਨਹੀਂ ਹੋਣਾ TikTok ਤੋਂ ਵੀ। ਇਹ ਤੁਸੀਂ ਨਾ ਇਹ ਜਿਹੜਾ ਪ੍ਰੋਫਾਈਲ ਬਟਨ ਆ ਨਾ ਇੱਥੇ, ਇਹਦੇ ਤੇ ਕਲਿੱਕ ਕਰ ਲੈਣਾ ਵਾ, ਠੀਕ ਹੈ। ਠੀਕ ਹੈ ਇੱਥੇ ਜੇ ਤੁਸੀਂ ਕਲਿੱਕ ਕੀਤਾ, ਉਸ ਤੋਂ ਬਾਅਦ ਤੁਸੀਂ ਇਹ 3 ਡਾਟ ਤੇ ਕਲਿੱਕ ਕਰਨਾ। ਠੀਕ ਹੋ ਗਿਆ। ਠੀਕ ਹੋ ਗਿਆ। 3 ਡਾਟ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹ ਸੈਟਿੰਗ ਐਂਡ ਪ੍ਰਾਈਵੇਸੀ ਦੇ ਉੱਤੇ ਕਲਿੱਕ ਕਰਨਾ। ਇਹਦੇ ਉੱਤੇ ਜਦੋਂ ਕਲਿੱਕ ਕਰਤਾ, ਉਸ ਤੋਂ ਬਾਅਦ ਇੱਥੇ ਤੁਹਾਨੂੰ ਲੱਭੂਗਾ ਐਕਟੀਵਿਟੀ ਸੈਂਟਰ। ਠੀਕ ਹੈ ਇੱਥੇ ਜਦੋਂ ਤੁਸੀਂ ਕਲਿੱਕ ਕਰ ਦੋਗੇ ਤੇ ਤੁਹਾਨੂੰ ਇੱਥੇ ਮਿਲ ਜਾਏਗਾ ਲਫ਼ਜ਼ ਵਾਚ ਹਿਸਟਰੀ। ਠੀਕ ਹੋ ਗਿਆ। ਠੀਕ ਹੈ, ਤੇ ਵਾਚ ਹਿਸਟਰੀ ਦੇ ਉੱਤੇ ਕਲਿੱਕ ਕਰ ਲਓ। ਅੱਛਾ ਜਿਹੜੀ ਤੂੰ ਹੁਣੇ ਵੀਡੀਓ ਵੇਖ ਰਿਹਾ ਸੀ, ਮੇਰੇ ਖਿਆਲ ਅੰਜਮ ਸਰੋਏ ਦੀ ਦੇਖ ਰਿਹਾ ਸੀ। ਠੀਕ ਹੈ ਇਹ ਨਹੀਂ ਕਿ ਜਿਹੜੀ ਵੀਡੀਓ ਤੂੰ ਹੁਣ ਵੇਖਦਾ ਸੀ, ਜਿਹੜੀਆਂ ਤੂੰ ਕਦੇ ਵੀ ਪਿੱਛੇ 2-4 ਦਿਨ ਪਹਿਲੇ ਵੀ ਦੇਖਦਾ ਰਿਹਾ, ਉਹ ਵੀ ਇੱਥੇ ਆ ਜਾਣਗੀਆਂ। लो जी, आ तेरी वीडियो आ तेरे सामने आ गई। ठीक हो गया। नाज़रीन, ये वीडियो मैंने इसलिए बनाई है कि टिकटॉक की वीडियो देखते हुए हो सकता है आपके साथ भी ये प्रॉब्लम आता हो कि वीडियो को बैक किया और फिर वो दोबारा वीडियो मिलती नहीं है। तो इस में भी वॉच हिस्ट्री आप देख सकते हैं। अगर मेरी ये वीडियो इन्फॉर्मेटिव लगी हो तो इस तरह की मज़ीद वीडियोज़ के लिए चैनल को सब्सक्राइब कर दें और वीडियो को लाइक कर दें। Thanks for watching. See you in the next video.